ਆਓ ਜਿੰਨੇ ਤੇਰੇ ਗਲ ਵਾਲੇ ਹਾਰ ਚ ਨੇ ਮੋਤੀ ਉਹਨੇ ਤੁੰਨਿਆ ਪੱਟੇ ਚ ਰੌਂਦੀ ਯਾਰ ਦੇ ਆ ਸਿੱਕਿਆ ਵੇ ਰੋਂਦ ਛਾਤੀ ਚੀਰਨ ਲੱਗੇ ਨਾ ਕਦੇ ਟੰਦਰੇ ਸੋਚਦੇ ਵਿਚਾਰਦੇ। ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube ਚੈਨਲ ਟੈਕਨੀਕਲ ਸੰਧੂ ਦੇ ਵਿੱਚ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ। ਤੇ ਜਿਵੇਂ ਕਿ ਤੁਸੀਂ ਵੀਡੀਓ ਦੇ ਸਟਾਰਟਿੰਗ ਵਿੱਚ ਵੀਡੀਓ ਦੇਖੀ ਸੀਗੀ, ਉਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਨਵਾਂ ਇਫੈਕਟ ਲਾਇਆ ਸੀਗਾ। ਉਹ ਨਵਾਂ ਇਫੈਕਟ ਕਿਵੇਂ ਲਾਉਣਾ ਤੇ ਸਟੇਟਸ ਕਿਵੇਂ ਬਣਾਉਣਾ ਗਾ ਉਹ ਆਪਾਂ ਦੱਸਾਂਗੇ ਇਸ ਵੀਡੀਓ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਆਪਾਂ kinemaster ਐਪਲੀਕੇਸ਼ਨ ਖੋਲ੍ਹ ਲੈਣਾ ਗਾ। ਹਾਂਜੀ, kinemaster ਐਪਲੀਕੇਸ਼ਨ ਖੋਲ੍ਹਣ ਤੋਂ ਬਾਅਦ ਆਪਾਂ ਤੇ ਪਲੱਸ ਲਾਈਨ ਤੇ ਟੱਚ ਕਰਨਾ ਤੇ ਆਪਾਂ ਤਿੰਨਾਂ ਰੇਸ਼ਿਆਂ 'ਚ ਕੋਈ ਵੀ ਇੱਕ ਸਿਲੈਕਟ ਕਰ ਲੈਣੀ ਆ। ਤੇ ਮੁੜ ਕੇ ਆਪਾਂ ਇੱਥੇ ਮੀਡੀਆ ਤੇ ਟੱਚ ਕਰਨਾ ਗਾ। ਤੇ ਮੀਡੀਆ ਤੇ ਟੱਚ ਕਰਨ ਤੋਂ ਬਾਅਦ ਇੱਥੇ ਆਪਾਂ ਉਹਦੀ ਕੋਈ ਵੀ ਫੋਟੋ ਲਿਆਉਣੀ ਹੈ, ਜਿਵੇਂ ਕਿ ਆਪਾਂ ਰਿਮੂਵ ਕੰਟੈਂਟ ਦੇ ਵਿੱਚੋਂ ਫੋਟੋ ਲੈ ਕੇ ਆਉਣੇ ਆ। ਤੇ ਮੈਂ ਜਿਹੜੀ ਫੋਟੋ ਤੇ ਯੂਜ਼ ਕਰ ਰਿਹਾ ਤੁਹਾਨੂੰ ਇਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ, ਤੁਸੀਂ ਉੱਥੋਂ ਹੀ ਫੋਟੋ ਡਾਊਨਲੋਡ ਕਰ ਸਕਦੇ ਹੋ। ਤੇ ਮੁੜ ਕੇ ਆਪਾਂ ਫੋਟੋ ਕਰ ਲੈਣੀ ਹੈ ਸੈੱਟ। ਤੇ ਆਪਾਂ ਜਾਣਾ ਬੈਕ, ਤੇ ਬੈਕ ਜਾਣ ਤੋਂ ਬਾਅਦ ਹੁਣ ਆਪਾਂ ਇੱਥੇ ਐਡਜਸਟਮੈਂਟ ਦੇ ਵਿੱਚ ਜਾਂਦੇ ਹਾਂ ਹੁਣ। ਤੇ ਐਡਜਸਟਮੈਂਟ ਦੇ ਵਿੱਚ ਜਾਣ ਤੋਂ ਬਾਅਦ ਜਿਹੜੀ ਆਪਣੀ ਐਡਜਸਟਮੈਂਟ ਹੁੰਦੀ ਉਹ ਮਾੜੀ ਮੋਟੀ ਆਪਾਂ ਸੈੱਟ ਕਰ ਲੈਣੀ, ਜਿਵੇਂ ਕਿ ਤੁਸੀਂ ਇੱਥੇ ਸਕਰੀਨ ਉੱਪਰ ਵੇਖ ਸਕਦੇ ਹੋ। ਤੇ ਮੁੜ ਕੇ ਜਿਹੜੀ ਆਪਾਂ ਇੱਥੇ ਫੋਟੋ ਲੈ ਕੇ ਆਉਂਦੀ ਸੀਗੀ ਉਹਦੀ ਆਪਾਂ ਉਹਦਾ ਲੈਣੀ ਹੈ ਲੈਂਥ। ਤੇ ਲੈਂਥ ਵਧਾਉਣ ਤੋਂ ਬਾਅਦ ਆਪਾਂ ਜਾਂਦੇ ਸਟਾਰਟਿੰਗ ਦੇ ਵਿੱਚ ਤੇ ਉੱਪਰ ਓਕੇ ਟੱਚ ਕਰਦੇ ਉੱਤੇ। ਫਿਰ ਜਾਣਾ ਆਪਾਂ ਇੱਥੇ ਲੇਅਰ ਦੇ ਵਿੱਚ ਮੀਡੀਆ ਦੇ ਵਿੱਚ। ਤੇ ਜਿਹੜੇ ਗਾਣੇ ਤੁਸੀਂ ਸਟਾਰਟਿੰਗ ਵਿੱਚ ਰੈਡ ਸਕਰੀਨ ਵੇਖੀ ਸੀਗੀ ਉਹੀ ਆਪਾਂ ਇੱਧਰ ਲੈ ਕੇ ਆਉਣੀ ਆ ਹੁਣ। ਤੇ ਉਹ ਪਤਾ ਨਹੀਂ ਇੱਥੇ ਕਿੱਥੇ ਹੋਊਗੀ ਹੁਣ। ਤੇ ਹਾਂਜੀ, ਆਪਾਂ ਨੂੰ ਰੈਡ ਸਕਰੀਨ ਮਿਲ ਗਈ। ਤੇ ਰੈਡ ਸਕਰੀਨ ਹੈਗੀ ਪੰਜਾਬੀ ਨਿਊ ਸੌਂਗ ਸਟੇਟਸ ਤੇ ਬਾਈ ਦਾ YouTube ਚੈਨਲ। ਤੇ ਮੈਂ ਤਾਂ ਜਿਹੜੀ ਇੱਥੇ ਰੈਡ ਸਕਰੀਨ ਯੂਜ਼ ਕਰ ਰਿਹਾ ਤੁਹਾਨੂੰ ਉਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ ਪਾ ਦੂੰਗਾ, ਤੁਸੀਂ ਉੱਥੋਂ ਹੀ ਰੈਡ ਸਕਰੀਨ ਵੇਖ ਸਕਦੇ ਹੋ ਤੇ ਡਾਊਨਲੋਡ ਕਰ ਸਕਦੇ ਹੋ। ਤੇ ਹੋ ਸਕੇ ਤਾਂ ਬਾਈ ਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਮੁੜ ਕੇ ਆਪਾਂ ਤਾਂ ਉਹਨੂੰ ਜਾਂਦੇ ਹਾਂ ਤੇ ਕਰੋਪਿੰਗ ਦੇ ਵਿੱਚ ਜਾਂਦਾ ਜਿਹੜਾ ਬਾਈ ਦਾ ਲੋਗੋ ਹੋਊਗਾ ਉਹ ਆਪਾਂ ਕਰ ਲੈਣਾ ਕਰੋਪ। ਤੇ ਫਿਰ ਜਾਣਾ ਬੈਕ, ਤੇ ਜਿਹੜੀ ਕਰੋਮਾ ਕੀ ਹੋਊਗੀ ਉਹ ਆਪਾਂ ਕਰ ਲੈਣੀ ਇਨੇਬਲ। ਤੇ ਇਨੇਬਲ ਕਰਨ ਤੋਂ ਬਾਅਦ ਆਪਾਂ ਜਾਣਾ ਬੈਕ। ਤੇ ਹੁਣ ਆਪਾਂ ਇਹਦਾ ਸਾਈਜ਼ ਸੂਈ ਵੇਖ ਲੈਣਾ ਤੇ ਇਹਨੂੰ ਆਪਦੇ ਹਿਸਾਬ ਨਾਲ ਆਪਾਂ ਸੈੱਟ ਕਰਕੇ ਇਹਨੂੰ ਇੱਥੇ ਹੀ ਕਰਕੇ ਲਾ ਦਿੰਦੇ ਹਾਂ ਹੁਣ। ਤੇ ਕੇਰਾ ਹੁਣ ਆਪਾਂ ਇਹਨੂੰ ਪਲੇ ਕਰਕੇ ਵੇਣੇ ਆ। ਆਓ ਜਿੰਨੇ ਤੇਰੇ ਗਲ ਵਾਲੇ ਹਾਰ ਚ ਨੇ ਮੋਤੀ ਉਹਨੇ ਤੁੰਨਿਆ ਪੱਟੇ ਚ ਰੌਂਦੀ ਯਾਰ ਦੇ। ਤੇ ਸੋਰੀ ਸਾਊਂਡ ਥੋੜੀ ਜਿਹੀ ਵੱਧਦੀ ਸੀਗੀ ਤੇ ਆਪਾਂ ਨੂੰ ਕਰ ਦਿੰਦੇ ਹਾਂ ਘੱਟ, ਤੇ ਹੋਰ ਘੱਟ ਕਰ ਲਗੇ। ਤੇ ਮੁੜ ਕੇ ਆਪਾਂ ਜਾਂਦੇ ਇੱਥੇ ਫਿਰ ਬੈਕ। ਤੇ ਹੁਣ ਆਪਾਂ ਇੱਥੇ ਲੇਅਰ 'ਤੇ ਟੱਚ ਕਰਨਾ ਤੇ ਹੈਂਡ ਰਾਈਟਿੰਗ 'ਤੇ ਟੱਚ ਕਰਨਾ ਤੇ ਬਲੈਕ ਕਲਰ ਆਪਣਾ ਸਿਲੈਕਟ ਕੀਤਾ ਵਾ। ਇੱਥੇ ਤੁਸੀਂ ਵੀ ਕਲਰ ਸਿਲੈਕਟ ਕਰ ਸਕਦੇ ਹੋ। ਤੇ ਜਿਹੜਾ ਬਲੈਕ ਜਿਹਾ ਕਰਦੇ ਹੁੰਦੇ ਆ ਆਪਾਂ ਵੀ ਇੱਥੇ ਬਲੈਕ ਜਿਹਾ ਕਰ ਲੈਣਾ ਹੁਣ। ਤੇ ਮੁੜ ਕੇ ਆਪਾਂ ਇੱਥੇ ਉੱਪਰ ਓਕੇ ਟੱਚ ਕਰਨਾ ਤੇ ਫਿਰ ਬਲੈਕ 'ਤੇ ਟੱਚ ਕਰਨਾ ਤੇ ਆਪਾਂ ਇਹਦਾ ਸਾਈਜ਼ ਵਧਾ ਲੈਣਾ। ਤੇ ਫਿਰ ਆਪਾਂ 3 ਡਾਟ ਟੱਚ ਕਰਨਾ ਤੇ ਇਹਨੂੰ ਸੈਂਡ ਟੂ ਬੈਕ ਕਰ ਦੇਣਾ। ਤੇ ਜਿਹੜੀ ਅਲਫਾ ਪੇਸਟੀ ਹੋਊਗੀ ਉਹ ਆਪਾਂ ਇੰਨੀ ਕੁ ਰੱਖ ਲੈਣੀ ਬਹੁਤ ਆ। ਤੇ ਤੁਸੀਂ ਇਹਦੇ ਨਾਲ ਵੇਖ ਸਕਦੇ ਹੋ ਜਿਹੜੇ ਲਿਰਿਕਸ ਆ ਉਹ ਕਿੰਨੇ ਸੋਹਣੇ ਲੱਗਦੇ ਆ, ਤਾਂ ਤੁਸੀਂ ਵੀ ਇਹਨੂੰ ਟਰਾਈ ਕਰਕੇ ਵੇਖਿਓ। ਤੇ ਮੁੜ ਕੇ ਇਸ ਤੱਕ ਆਪਣੀ ਰੈਡ ਸਕਰੀਨ ਹੋਊਗੀ ਆਪਾਂ ਉਸ ਤੱਕ ਫੋਟੋ ਨੂੰ ਟ੍ਰਿਮ ਟੂ ਪਲੇ ਹੈਡ ਕਰ ਲੈਣਾ ਗਾ। ਤੇ ਜਿਹੜੀ ਸੈਟਿੰਗ ਹੋਊਗੀ ਆਪਾਂ ਇਹ ਬਟਨ ਕਰ ਦੇਣਾ ਆਫ। ਤੇ ਫਿਰ ਜਾਣਾ ਆਪਾਂ ਇੱਥੇ ਸਟਾਰਟਿੰਗ ਦੇ ਵਿੱਚ। ਤੇ ਫਿਰ ਆਪਾਂ ਹੁਣ ਇੱਥੇ ਇਫੈਕਟ ਲਾਉਣਾ ਤੇ ਮੈਂ ਜਿਹੜਾ ਇੱਥੇ ਇਫੈਕਟ ਲਾਊਂਗਾ ਤੁਹਾਨੂੰ ਉਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ ਮਿਲ ਜਾਊਗਾ, ਤੁਸੀਂ ਉੱਥੋਂ ਇਫੈਕਟ ਡਾਊਨਲੋਡ ਕਰ ਸਕਦੇ ਹੋ। ਤੇ ਉਹਦੀ ਜਾਣਾ ਆਪਾਂ ਇੱਥੇ ਲੇਅਰ ਦੇ ਵਿੱਚ ਮੀਡੀਆ ਦੇ ਵਿੱਚ। ਤੇ ਫਿਰ ਜਾਣੇ ਆਪਾਂ ਇੱਥੇ ਸਨੈਪ ਟੂ ਦੇ ਵਿੱਚ। ਤੇ ਸਨੈਪ ਟੂ ਦੇ ਵਿੱਚ ਇੱਥੇ ਆਪਣੇ ਕੋਲ ਇਫੈਕਟ ਪਿਆ ਹੋਊਗਾ ਜਿਹੜਾ ਕਿ ਤੁਸੀਂ ਸਕਰੀਨ ਉੱਪਰ ਵੇਖ ਸਕਦੇ ਹੋ ਹੁਣ। ਤੇ ਕੇਰ ਦਾ ਮੈਂ ਤੁਹਾਨੂੰ ਜਿਹੜਾ ਇਫੈਕਟ ਆਈ ਚਲਾ ਕੇ ਦਿਖਾ ਦਿੰਦਾ। ਸਾਊਂਡ ਆਪਾਂ ਕੇਰਾਂ ਇਹਦੀ ਬੰਦ ਕਰ ਦਿੰਦੇ ਹਾਂ ਹੁਣ। ਆਓ ਜਿੰਨੇ ਤੇਰੇ ਗਲ ਵਾਲੇ ਹਾਰ ਚ ਨੇ ਮੋਤੀ ਉਹਨੇ ਤੁੰਨਿਆ ਪੱਟੇ ਚ ਰੌਂਦੀ। ਤਾਂ ਤੁਸੀਂ ਵੇਖ ਸਕਦੇ ਹੋ ਇਫੈਕਟ ਕਿੰਨਾ ਘੈਂਟ ਲੱਗਦਾ। ਤੇ ਆਪਾਂ ਹੁਣ ਇਹਦਾ ਸਹੀ ਵਧਾ ਲੈਂਦੇ ਹਾਂ। ਤੇ ਹੁਣ ਆਪਾਂ ਇੱਥੇ ਸਾਊਂਡ ਵਾਲੇ ਬਟਨ ਦਾ ਸਾਊਂਡ ਤਾਂ ਆਪਾਂ ਬੰਦ ਕਰ ਹੀ ਦਿੱਤੀ। ਤੇ ਹੁਣ ਆਪਾਂ ਨੂੰ ਤਾਂ ਉਹਨੂੰ ਸਕਰੋਲ ਕਰਨਾ ਤੇ ਬਲੈਂਡਿੰਗ ਗਲਿਫ ਦੇ ਵਿੱਚ ਜਾਣਾ ਆਪਾਂ। ਤੇ ਬਲੈਂਡਿੰਗ ਗਲਿਫ ਦੇ ਵਿੱਚ ਜਾਣ ਤੋਂ ਬਾਅਦ ਇਹ ਕਰ ਲੈਣਾ ਆਪਾਂ ਸਕਰੀਨ। ਤੇ ਫਿਰ ਆਪਾਂ ਜਾਣਾ ਬੈਕ। ਤੇ ਹੁਣ ਜਾਣਾ ਆਪਾਂ ਇੱਥੇ ਐਡਜਸਟਮੈਂਟ ਦੇ ਵਿੱਚ। ਤੇ ਜਿਹੜੀ ਐਡਜਸਟਮੈਂਟ ਹੋਊਗੀ ਉਹ ਤੁਸੀਂ ਆਪਦੇ ਹਿਸਾਬ ਨਾਲ ਇੱਥੇ ਐਡਜਸਟ ਕਰ ਲੈਣੀ ਆ। ਤੇ 3 ਡਾਟ ਟੱਚ ਕਰਕੇ ਆਪਾਂ ਨੂੰ ਸੈਂਡ ਟੂ ਬੈਕ ਕਰ ਦੇਣਾ। ਤੇ ਆਪਾਂ ਇਹਦੀ ਸਾਊਂਡ ਤਾਂ ਉਹ ਓਕੇ ਟੱਚ ਕਰ ਦਿਓ। ਤੇ ਫਿਰ ਜਿਹੜਾ ਇੱਥੇ ਲੇਅਰ ਦੇ ਵਿੱਚ ਮੀਡੀਆ ਦੇ ਵਿੱਚ। ਤੇ ਹੁਣ ਆਪਾਂ ਇੱਥੇ ਲੋਗੋ ਲਾ ਲਈਏ ਤੇ ਫਿਰ ਆਪਾਂ ਵੀਡੀਓ ਪਲੇ ਕਰਕੇ ਵੇਖਾਂਗੇ ਵੀ ਕਿਵੇਂ ਬਣੀ ਆਪਣੀ ਵੀਡੀਓ ਨਵੇਂ ਇਫੈਕਟ ਨਾਲ। ਤੇ ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ ਚੈਨਲ 'ਤੇ ਇਸ ਤਰ੍ਹਾਂ ਦੀ ਵੀਡੀਓ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਹੁਣ ਆਪਾਂ ਇੱਥੇ ਫੇਵਰਟ ਦੇ ਵਿੱਚ ਆ ਗਏ। ਤੇ ਫੇਵਰਟ ਦੇ ਵਿੱਚ ਇੱਥੇ ਆਪਣੇ ਕੋਲ ਬਹੁਤ ਸਾਰੇ ਉਹ ਪਏ ਹੋਣਗੇ। ਆਹ ਕੀ ਆਪਾਂ ਇੱਥੇ ਲੈਣ ਆਏ ਸੀਗੇ ਲੋਗੋ। ਤੇ ਬਹੁਤ ਸਾਰੇ ਪਏ ਤਾਂ ਹੈਗੇ, ਪਤਾ ਨਹੀਂ ਪਰ ਜਿਹੜਾ ਆਪਾਂ ਲਾਉਣਾ ਸੀਗਾ ਉਹ ਆ ਰਿਹਾ। ਤੇ ਆਪਾਂ ਇਹਦਾ ਸਾਈਜ਼ ਘਟਾ ਦੇਣਾ ਹੁਣ। ਤੇ ਸਾਈਜ਼ ਘਟਾਉਣ ਤੋਂ ਬਾਅਦ ਆਪਾਂ ਇਹਨੂੰ ਇੱਥੇ ਜਿਹੇ ਕਰਕੇ ਲਾ ਦਿੰਦੇ ਹਾਂ। ਤਾਂ ਮੁੜ ਕੇ ਆਪਾਂ ਇੱਥੇ ਇਹਨੂੰ ਤਾਂ ਉਹਨੂੰ ਸਕਰੋਲ ਕਰਦੇ ਹਾਂ ਤੇ ਐਡਜਸਟਮੈਂਟ ਦੇ ਵਿੱਚ ਜਾਂਦਾ। ਤੇ ਜਿਹੜੀ ਐਡਜਸਟਮੈਂਟ ਹੋਊਗੀ ਉਹ ਆਪਾਂ ਆਪਦੇ ਹਿਸਾਬ ਨਾਲ ਸੈੱਟ ਕਰ ਲੈਣੀ ਆ। ਤੇ ਮੁੜ ਕੇ ਆਪਾਂ ਇਹਦੀ ਲੈਂਥ ਵਧਾ ਦੇਣੀ ਆ ਹੁਣ। ਤੇ ਹੁਣ ਆਪਣਾ ਇੱਥੇ ਸਾਰਾ ਕੁਝ ਰੈਡੀ ਹੋ ਗਿਆ, ਬਸ ਬਾਰਡਰ ਰਹਿ ਗਿਆ ਤੇ ਉਹ ਆਪਾਂ ਕੋਈ ਨਹੀਂ ਫੇਰ ਲਾ ਲਾਂਗੇ। ਤੇ ਹੁਣ ਆਪਾਂ ਕਿਹੜਾ ਇੱਥੇ ਵੀਡੀਓ ਪਲੇ ਕਰਕੇ ਵੇਣੇ ਆ। ਆਓ ਜਿੰਨੇ ਤੇਰੇ ਗਲ ਵਾਲੇ ਹਾਰ ਚ ਨੇ ਮੋਤੀ ਉਹਨੇ ਤੁੰਨਿਆ ਪੱਟੇ ਚ ਰੌਂਦੀ ਯਾਰ ਦੇ। ਤੇ ਆਪਾਂ ਕਿਹੜਾ ਇੱਥੋਂ ਵੀ ਪਲੇ ਕਰਕੇ ਵੇਣੇ ਹੁਣ। ਆ ਸਿੱਕਿਆ ਵੇ ਰੋਂਦ ਛਾਤੀ ਚੀਰਨ ਲੱਗੇ ਨਾ ਕਦੇ ਟੰਦਰੇ ਸੋਚਦੇ ਵਿਚਾਰਦੇ। ਤੇ ਹਾਂਜੀ, ਤੁਸੀਂ ਵੇਖ ਸਕਦੇ ਹੋ ਇਫੈਕਟ ਕਿੰਨਾ ਘੈਂਟ ਲੱਗਦਾ। ਤੁਸੀਂ ਵੀ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਇਹ ਲਾਉਣਾ ਕਿਵੇਂ ਉਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਤਾ ਹੁਣ। ਤੇ ਮੈਂ ਜਿਹੜਾ ਇੱਥੇ ਇਫੈਕਟ ਯੂਜ਼ ਕੀਤਾ ਸੀਗਾ ਤੁਹਾਨੂੰ ਉਹਦਾ ਲਿੰਕ ਇੱਥੇ ਡਿਸਕ੍ਰਿਪਸ਼ਨ ਮਿਲ ਜਾਊਗਾ, ਤੁਸੀਂ ਉੱਥੋਂ ਇਹ ਇਫੈਕਟ ਡਾਊਨਲੋਡ ਕਰ ਸਕਦੇ ਹੋ। ਤੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੇਗੀ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਤੇ ਵੀਡੀਓ ਦੇਖ ਲਈ ਉਸ ਦਾ ਬਹੁਤ ਹੀ ਬਹੁਤ ਧੰਨਵਾਦ। ਜਿੰਨੇ ਤੇਰੇ ਗਲ ਵਾਲੇ ਹਾਰ
ਹਾਰ ਚ ਨੇ ਮੋਤੀ ਉਹਨੇ ਤੁੰਨਿਆ ਪੱਟੇ ਚ ਰੌਂਦੀ ਯਾਰ ਦੇ